आज आपको हम दो घोड़े दिखाते हैं, माशाल्लाह बहुत खूबसूरत घोड़े हैं, और एक वाइट कलर का घोड़ा है और दूसरा जो है ना उसका वाइट जो है ना उसे बोलते हैं हम स्वाद। आज आपको इंशाल्लाह ताला इसके बारे में हम बात भी करवाते हैं और मालिक से भी बात करवाएंगे कि ये कितने में मिल जाते हैं, और उनका नंबर भी वगैरह भी आपको देंगे। और क्योंकि ये जो दो घोड़ियाँ हैं ये मेरा ख्याल है उनकी डांस वाली घोड़ियाँ हैं, और डांस करवाते हैं शादी के मौके पर, तो चले आपको जानवर खूबसूरत दिखा देंगे, और इसका जो है ना इसी दिन इंशाल्लाह आपको डांस भी सिखा देंगे। उन्होंने कहां से लिए हैं, आप कितने में लिए हैं, ये भी इंफॉर्मेशन आपको हम बताते हैं। तो हमारे चैनल को सब्सक्राइब करें, और क्योंकि हम ज़्यादा से ज़्यादा आपके लिए इस तरह की वीडियो बनाएं। ये माशाल्लाह जो है ना दो घोड़ी, पंजाबी में बात करते हैं जी, भाजी इन्हों को है ने दो घोड़िया, तो माशाल्लाह बहुत प्यारियां ही ने, काजे किए हुए ने दोवों, तो पछाड़ी भी लाई हुई है, बाबे होरी सफाई सफुई भी कर रहे हैं, तो घोड़िया माशाल्लाह खूबसूरत ने, काजे की हुई ने, तो ये मसाला मसूला उन्होंने दिता हुआ इन्होंने, तो तुम पिछों भी विखाने पहले यह घोड़ी विखाने। पहले तुहानू खाने ए घोड़ी बाबा जी, इहदा आ जिहड़ी घोड़ी इहदा रंग कि जिहा हैगा, सावी सावी हाँ जी, ये जी सावा रंग है, उपरली दा चिट्टा रंग है, इहदा सावा है, ते ऐ जिहड़ी हैगी जे ये पछाड़ी लगी हुई है, ते ये काजा कीता होया उहनू घोड़ी नू, इधरों जाना वा, लो जी माशाल्लाह सावा रंग जे घोड़ी दा, बहुत ही माशाल्लाह प्यारी घोड़ी है, और तुसी वेखो माशाल्लाह सीना इहदा वेखो, करीब तो जरा तुहानू मैं विखा दिंदा, यह घोड़ी दा जिहड़ा पिंडा हैगा माशाल्लाह, यह पिंड है, तो मसाला मसूला दे के हूँ उन्होंने काजे करके तो खुलवाई हुई है, तो खुरा तो मेहंदी मूंदी भी लाई है, तो यह माशाल्लाह खुर तुसी वेखो, खुर बिल्कुल साफ खुर है जे, पैर बिल्कुल सोना, तो पिछले पैर भी वेखो, पिछले पैर भी साफ पैर, हाथ पैर भी साफ ने, लो जी पहला तुहानू घोड़िया विखा देने, फिर बाबे नाल गल भी तुहाडी कराने, ते यह दूसरी नुकरी घोड़ी है, नुकरी घोड़ी माशाल्लाह बहुत प्यारी घोड़ी, इन्हें भी मसाला मसूला मसाला दिता जे, मसाला मसूला दिता जी, तो यह बाबा जी ये दस्या जे कि यह जेडे पिछे पैरों नू पट्टियां कीतियां होईयां ने, वैसे जी जो नचे वाला घोड़ा ना जी उन्हू जो समझदार बंदे नू पट्टी लाजमी करते, ठीक है, क्योंकि पिछली लत्तां ते घोड़ा नचदा है, ठीक है, तो जोर पैंदा है जी जल जोर बनना ना, तो पिछली लत्तों जो पट्टियाँ होंगे ना, हाँ जी अच्छा मैं उन्होंने, हाँ जी नाजरीन ये बताते हैं आपको बाबा जी के ये जो पट्टी की हुई है ये किस तरह की हुई है, क्यों? सर सलाम अलैकुम जी, सर सलाम अलैकुम जी, बार बोले ने तुसी बोलो, अच्छा जी वो सर गल की है ये पट्टियाँ कर दी ने जी इस वजह करके कर दी, जो नचने वाला घोड़ा है ना जी वो पिछले पैरों से नचता है, तो जो समझदार बंदे ने ना जी वो लाजमी पट्टियां करते हैं, क्योंकि 10 साल 20 साल भी घोड़ा नचता रहे ना तो घोड़े की लत्तों फर्क नहीं को पेगा, ये बिल्कुल सौण लत्तां ने, सिर्फ इस वजह करके उम्र की हौली घोड़ी है, ये लत्तां चल लिया ये पट्टियां होती रहनगियां सारी उम्र जिंदगी, लत्तां नहीं महंगी होनगियां इस वजह करके। अच्छा बाबा जी जरा यह दस्या जे कि मसाले मसूले दे विच की इहनू अज मसाला की दिता होया, ये सौंफ जीरी सोए, अच्छा भलावे वो उस बाद जी गल की भी इन मैं बहुत कुछ किया, जीरी काली दी है जी, जवैन है सौंफ है जी सोए ने
ਇਹੋ ਜਿਹੀ ਚੀਜ਼ਾਂ ਕਰਕੇ ਫਿਰ ਕਾਲਾ ਲੂਣ ਹੈ, ਚਿੱਟਾ ਲੂਣ ਹੈ, ਗੰਢਾ ਹੈ, ਉਹ ਕੁੱਟ ਕਟਾ ਕੇ ਦੇਣਾ ਮੈਂ। ਠੀਕ ਹੈ। ਤੇ ਇਹ ਜਿਹੜੀ ਹੈਗੀ ਹੈ ਤੁਸੀਂ ਇਹ ਡਾਂਸ ਵਾਸਤੇ ਰੱਖੀ ਹੋਈ? ਹਾਂਜੀ, ਇਹ ਨੱਚਣ ਵਾਲੀਆਂ ਘੋੜੀਆਂ ਨੇ ਜੀ। ਤੇ ਟੋਰਾ ਟੋਰਾ ਨਹੀਂ ਟੁੱਟਦੀਆਂ? ਨਹੀਂ ਜੀ। ਨਹੀਂ ਜੀ, ਅਗਰ ਟੋਰਾ ਟੋਰੀ ਹੈ ਤਾਂ ਟੋਰਾ ਤਾਂ ਟੁੱਟਦੀਆਂ ਹੀ ਹੋਣੀਆਂ। ਹਾਂਜੀ, ਤਾਂ ਦੁੜਕੀ ਹਾਂਜੀ ਟੁੱਟਦੀਆਂ ਨੇ ਦੁੜਕੀ। ਤੇ ਕਿੰਨਾ ਕੁ ਟੋਰਾ ਟੁੱਟ ਜਾਂਦੀਆਂ ਨੇ? 30-35 ਮੋਟਰਸਾਈਕਲ ਦੀ ਸਪੀਡ ਨਾਲ? ਨਹੀਂ ਜੀ, ਨਹੀਂ ਜੀ, ਨਹੀਂ, ਇਹ ਟੋਰਾ ਟੁੱਟਦੀਆਂ। ਘੋੜੀਆਂ ਸਪੀਡਲ ਵਾਲੀਆਂ ਘੋੜੀਆਂ ਨੇ, ਹੋਰ ਹੈਗੀਆਂ ਨੇ ਉਹ ਟੋਰਾ ਟੁਰਨ ਵਾਲੀਆਂ ਘੋੜੀਆਂ, ਹੋਰ ਨੇ ਇਹ ਡਾਂਸ ਵਾਲੀਆਂ, ਇਹ ਨੱਚਣ ਵਾਲੀਆਂ ਘੋੜੀਆਂ ਨੇ ਬਿਲਕੁਲ। ਤੇ ਇਹ ਤੁਸੀਂ ਆਪ ਪਾਲੀਆਂ ਸੀ ਜਾਂ ਮੰਡੀ 'ਚੋਂ ਖਰੀਦੀਆਂ ਵਗੈਰਾ ਸੀ? ਇਹ ਜਨਾਬ ਇਹ ਮੈਂ ਉੱਥੋਂ ਆਈਆਂ ਨੇ ਪਿੰਡੀਓਂ, ਇਹ ਪਾਲੀਆਂ ਨਹੀਂ ਮੈਂ, ਪਲੀਆਂ ਪਿੱਛੋਂ ਆਈਆਂ ਨੇ, ਫਿਰ ਬਾਕੀ ਮੈਂ ਖਿਦਮਤ ਕਰ ਰਿਹਾ, ਸੇਵਾ ਕਰ ਰਿਹਾ ਇਹਨਾਂ ਦੀ, ਹੁਣ ਠੀਕ ਨੇ, ਬਾਲ ਨੇ, ਮਾੜੀਆਂ ਮਾੜੀਆਂ ਲਿਆਂਦੀਆਂ ਸਨ। ਅਤੇ ਇਹ ਕਿੰਨੇ ਦੀ ਆ ਲਈ ਸੀ ਆਹ ਜਿਹੜੀ ਨੁਕਰੀ ਹੈਗੀ ਹੈ? ਇਹ 1,40 ਦੀ ਜੀ। 1,40,000 ਰੁਪਏ? ਉਦੋਂ ਕਿੰਨੀ ਉਮਰ ਸੀ ਇਹਦੀ? ਉਹ 5 ਸਾਲ ਦੀ, 4 ਸਾਲ ਦੀ, 4-5 ਸਾਲ ਦੀ। ਹੁਣੇ ਕਿੰਨੇ ਮੂੰਹ ਕੀ ਹੈ? ਮੂੰਹ ਹੋਏਗੀ ਕੁਛ ਜਾਂ ਸਾਲਾਂ ਦੀ, ਯਾਨੀ ਜਵਾਨ ਹੀ ਆ? ਹਾਂਜੀ ਹਾਂਜੀ, ਜਵਾਨ ਹੈ, ਜਵਾਨ ਹੈ। ਕੋਈ ਬੱਚਾ ਬੁੱਚਾ ਵੀ ਇਹਦਾ ਲਿਆ ਕੋਈ? ਨਹੀਂ ਜੀ, ਨਹੀਂ। ਠੀਕ ਹੈ। ਤੇ ਆਹ ਜਿਹੜੀ ਆ ਸਾਵੇ ਰੰਗ ਦੀ ਹੈਗੀ ਹੈ? ਹਾਂਜੀ। ਇਹ ਜਨਾਬ ਬਿਲਕੁਲ ਚੰਬੇ ਰੰਗ ਦੀ ਘੋੜੀ ਸੀ। ਠੀਕ ਹੈ। ਉਹ ਮੈਂ ਘੋੜੀ ਦੇ ਕੇ ਨਾਲ 50,000 ਰੁਪਇਆ ਦਿੱਤਾ। ਅੱਛਾ, ਉਹ ਸੌਦਾ ਵੱਟਾ ਕੀਤਾ? ਸੌਦਾ ਵੱਟਾ ਕੀਤਾ ਨਾਲ ਬੰਦੇ ਕੋਲ ਸੀ ਘੋੜੀ? ਹਾਂਜੀ। ਇਹ ਸਾਵੇ ਰੰਗ ਦੀ ਘੋੜੀ ਤੁਸੀਂ ਨਾਲ ਘੋੜੀ ਦੇ ਕੇ 50,000 ਨਾਲ ਦਿੱਤਾ ਜੀ? ਇਹ ਤਾਂ ਮਾਸ਼ਾਅੱਲਾ, ਇਹਦੇ ਨਾਲੋਂ ਤਾਂ ਮੈਨੂੰ ਉਹ ਨਸਲ ਚੰਗੀ ਲੱਗਦੀ। ਹਾਂਜੀ, ਉਹ ਕੁਛ ਚੀਜ਼ ਹੀ ਹੋਰ, ਪਿਓਰ ਦੇਸੀ ਹੈ ਇਹ, ਕੀ ਇਹ ਵੀ ਦੇਸੀ ਹੈ, ਉਹ ਪਿਓਰ ਦੇਸੀ ਹੈ ਉਹ ਵੀ, ਮਗਰ ਇਹ ਪਿੰਡੇ ਦੇ ਵਿੱਚ ਛੋਟੀ ਪਿੰਡੇ ਦੀ ਹੈ। ਹਾਂਜੀ, ਉਹ ਜ਼ਰਾ ਇਹ ਹੈਗਾ ਕਿ ਵੇਖੋ ਨਾ, ਇਹਦਾ ਪਿੰਡਾ ਜਿਹੜਾ ਹੈਗਾ ਨਾ, ਕੰਡ ਇਹਦੀ ਲੰਮੀ ਹੈ, ਅਤੇ ਇਹ ਜਿਹੜੀ ਪਿਓਰ ਦੇਸੀ ਹੈ, ਅਤੇ ਇਹ ਜ਼ਰਾ ਮੈਨੂੰ ਉਹ ਭੱਜਣ ਵਾਲਾ ਕੋਈ ਇਹਦਾ ਪਿੰਡਾ ਲੱਗਦਾ। ਹਾਂਜੀ, ਮਾਲਕ ਦਾ ਕਰੇ, ਮੈਂ ਜਦੋਂ ਲੈ ਕੇ ਆਉਂਦੀ ਸੀ ਇਹ ਵੀ ਮਾੜੀ ਜੀ ਸੀ, ਇਹ ਵੀ ਮਾਲਕ ਦਾ ਕਰੇ, ਮੇਰੀ ਬਸ ਮੇਰਾ ਦਿਲ 'ਚ ਖੁਆਇਸ਼ ਹੁੰਦੀ, ਬੁੱਢਾ ਹੋ ਗਿਆ ਵਾ, ਵੀ ਇਹਨਾਂ ਨੂੰ ਦੇਖਭਾਲ ਕਰਨੀ। ਬਿਲਕੁਲ ਠੀਕ। ਅਤੇ ਫਿਰ ਜਦੋਂ ਮੈਂ ਦੇਖਭਾਲ ਕਰ ਰਿਹਾ ਤਾਂ ਘੋੜਾ ਦੱਸਦਾ ਵੀ ਮੈਂ ਬਣਿਆ ਵਾਂ। ਸਹੀ ਗੱਲ। ਅਤੇ ਅੱਜ ਤੋਂ 2 ਮਹੀਨੇ ਨੂੰ, ਅੱਜ ਤੋਂ 2 ਮਹੀਨੇ ਨੂੰ ਗਿਣ ਲਵੋ ਉਹਦਾ ਜ਼ਿੰਦਗੀ ਦੇਵੇ, ਕਿਉਂਕਿ ਜੀ ਬੰਦੇ ਦਾ ਕੋਈ ਤਬਾਰ ਕੋਈ ਨਹੀਂ ਹੈਗਾ, ਜਾਂ ਕੋਈ ਮਾਲ ਡੰਗਰ ਦਾ, ਬਾਰਾਂ ਦੀ ਕੰਧ ਦੇ ਵਿੱਚ ਖਾਲੀ ਪੈ ਗਈ, ਅੱਜ ਤੋਂ 2 ਮਹੀਨੇ ਉਹਨਾਂ ਦੀ ਕੰਧ ਦੇ ਵਿੱਚ ਖਾਲੀ ਪੈ ਗਈ। ਨਹੀਂ, ਖਾਲੀ ਤਾਂ ਮਾਸ਼ਾਅੱਲਾ ਹੁਣ ਨਹੀਂ ਜੀ, ਹੁਣ ਨਹੀਂ ਪਈ, ਜਿਹੜੀ ਮੈਂ ਚੰਬੀ ਦੇ ਜਿੰਨਾ ਸੌਦਾ ਕੀਤਾ ਨਾ ਜੀ, ਉਹਦੀ ਕੰਧ 'ਚ ਖਾਲੀ ਪਈ, ਜਿੰਨੀਆਂ ਵੀ ਘੋੜੀਆਂ ਸੀ ਕੰਧ ਦੀ ਖਾਲੀ ਪਾ ਕੇ ਦਿੱਤੀ। ਕਿਆ ਬਾਤ, ਇਹ ਮਾਲਕ ਦਾ ਕਰੇ। ਕਿਆ ਬਾਤ। ਇਹ ਕਿੰਨੇ ਦੀ ਲਈ ਸੀ? ਇਹ ਨਾਲ ਦੱਸਿਆ ਤੁਹਾਨੂੰ ਜੀ, 50,000 ਰੁਪਏ ਨਾਲ ਦਿੱਤਾ ਸੀ, ਨਾਲ ਦਿੱਤਾ ਸੀ, ਨਾਲ ਘੋੜੀ ਦਿੱਤੀ। ਹਾਂਜੀ, ਉਹ ਜਿਹੜੀ ਚੰਬੀ ਘੋੜੀ ਹੈ ਉਹਦੀ ਉਹ ਤਸਵੀਰ ਲੱਗੀ ਹੈ, ਉਹ ਪੌੜੀਆਂ ਗਿਣ ਲੋਇਆ ਵਾਲੀਆਂ, ਉਹ ਮੇਰੇ ਉੱਤੇ ਦਫ਼ਤਰ ਹੈ। ਅੱਛਾ ਬਾਬਾ ਜੀ, ਇੱਕ ਹੋਰ ਚੀਜ਼ ਦੱਸੋ, ਅਗਰ ਕਿਸੇ ਬੰਦੇ ਨੂੰ ਇਸ ਤਰ੍ਹਾਂ ਦੀ ਘੋੜੀ ਅਗਰ ਚਾਹੀਦੀ ਹੋਵੇ ਤਾਂ ਕਿੰਨੇ ਕੁ ਦੀ ਮਿਲ ਜਾਂਦੀ ਹੈ? ਦੇਖੋ ਜੀ, ਇਹ ਤਾਂ ਗੱਲ ਕੀ ਜੀ, ਮੈਂ ਤੁਹਾਡੇ ਕੋਲ ਗਲਤ ਗੱਲ ਕਰਾਂ, ਇਹ ਤਾਂ ਘੋੜੀਆਂ ਜੋ ਆਪੋ ਆਪਣੇ ਵਸਬ ਹੁੰਦੇ ਨੇ। ਸਹੀ ਹੈ, ਕੀ ਸਮਝੋ, ਹੁਣ ਬਾਜੀ ਬਾਈ ਇਸ ਪਿੰਡ ਵਾਲੀ ਘੋੜੀਆਂ ਦੀ ਵਸਬ ਹੀ ਨਾ ਹੋਣ ਤਾਂ ਤੁਸੀਂ ਕੀ ਕਰਨੀ? ਬਿਲਕੁਲ, ਗੱਲ ਧਿਆਨ ਕੇ ਵਸਬਾਂ ਤਾਂ ਮੁੱਕਦੀ ਨਾ। ਨਹੀਂ, ਇਹ ਜਿਹੜੀ ਹੈਗੀ ਇਹ ਮਤਲਬ ਇਸ ਤਰ੍ਹਾਂ ਦੀ ਘੋੜੀ ਇੰਨੀ ਉਮਰ ਦੇ ਵਿੱਚ ਇਸ ਨਸਲ ਦੇ ਵਿੱਚ ਅਗਰ ਕੋਈ ਬੰਦਾ ਐਸਾ ਹੁੰਦਾ ਹੀ ਹੈ ਨਾ ਕਿ ਮੰਡੀ 'ਚ ਸ਼ੌਕੀਨ ਜਾਂਦਾ ਰਹਿੰਦਾ, ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕਿੰਨੇ ਕੁ ਦੀ ਲੈਣੀ ਚਾਹੀਦੀ, ਹੁਣ ਇਹ ਤਾਂ ਇਸ ਪਿੰਡੇ ਦੀ ਘੋੜੀ ਕਿੰਨੇ ਕੁ ਦੀ ਲੱਭ ਜਾਂਦੀ? 2.25-2 ਦੀ ਲੱਭ ਜਾਂਦੀ। ਠੀਕ ਹੈ, 2.25-2 ਦੀ ਲੱਭ ਜਾਂਦੀ। ਹਾਂਜੀ ਹਾਂਜੀ, ਠੀਕ ਹੈ। ਹੱਥਾਂ ਪੈਰਾਂ ਦੀ ਸਾਫ਼? ਹਾਂ, ਹੱਥਾਂ ਪੈਰਾਂ ਦੀ ਸਾਫ਼ ਹੋਵੇ, ਸਾਉਣ ਘੋੜੀ ਹੋਵੇ। ਹਾਂਜੀ, 2-2.5 ਲੱਖ। ਹਾਂਜੀ ਹਾਂਜੀ, ਬਿਲਕੁਲ। ਹੁਣ ਘੋੜੀਆਂ ਦੇ ਮੁੱਲ ਤਾਂ ਹਰ ਜਿਹੜੀ ਨੱਚਣ ਵਾਲੀਆਂ ਨੇ ਉਹਨਾਂ 4-4 ਲੱਖ, 5-5 ਲੱਖ ਵੀ। ਅਗਰ ਫਰਜ਼ ਕੀਤਾ ਕੋਈ ਸ਼ੌਕੀਨ ਬੰਦਾ ਇਹ ਵੀਡੀਓ ਹੁਣ ਵੇਖਦਾ, ਹਾਂਜੀ, ਸ਼ੌਕੀਨ ਬੰਦਾ ਤੁਹਾਨੂੰ ਕਹਿੰਦਾ ਬਾਬਾ ਜੀ ਤੁਸੀਂ ਮੈਨੂੰ ਘੋੜੀ ਪਸੰਦ ਆ ਗਈ, ਇਹ ਤੁਸੀਂ ਮੈਨੂੰ ਘੋੜੀ ਦੇ ਦਿਓ, ਅਤੇ ਇਹ ਕਿੰਨੇ ਤੁਸੀਂ ਪੈਸੇ ਮੰਗਣਾ ਚਾਹੁੰਦੇ ਜੇ, ਜਾਂ ਕਿੰਨਾ ਇਹਦਾ ਰੇਟ ਤੁਸੀਂ ਕਰਦੇ ਜੇ? ਅਗਰ ਕੋਈ ਸ਼ੌਕੀਨ ਬੰਦਾ ਕੋਈ ਆ ਜਾਂਦਾ ਕਿ ਬਾਬਾ ਜੀ ਆਹ ਸਾਨੂੰ ਦਿਓ ਘੋੜੀ ਤੁਸੀਂ ਮੈਨੂੰ ਪਸੰਦ ਆ ਗਈ, ਤਾਂ ਕਿੰਨੇ ਦੇ ਦੇਵੋਗੇ? ਦੇਖੋ ਜੀ, ਗੱਲ ਕੀ ਹੈ, ਘੋੜੀਆਂ ਆਪਣਾ ਮੁੱਲ ਆਪ ਹੀ ਪਾਉਂਦੀਆਂ ਨੇ ਜੀ ਜੀ, ਬਲਕਿ ਤਾਂ ਮੈਂ ਚਾਹੁੰਦਾ ਹੀ ਨਹੀਂ ਜੀ, ਮੈਂ ਤੁਹਾਨੂੰ ਅਸਲ ਜਿਹੜੀ ਦਿਲ ਦੀ ਗੱਲ ਹੈ ਜੀ ਜੀ, ਅਗਰ ਜੇ ਕੋਈ ਸ਼ੌਕ ਰੱਖਦੇ ਨੇ ਅਫਸਰ ਬੰਦਾ, ਹਾਂਜੀ, ਜਾਂ ਕੋਈ ਅੱਛਾ ਖਾਸੇ ਆਦਮੀ ਨਾ, ਦੇਖੋ ਜਿਹਨੇ ਤੁਹਾਨੂੰ ਤੋਰਿਆ ਜੀ, ਕੋਈ ਅੱਛਾ ਖਾਸੇ ਬੰਦਾ ਨਾ ਜੀ, ਮਾੜਾ ਤੰਗਾ ਤਾਂ ਨਹੀਂ ਨਾ? ਹਾਂਜੀ, ਸਰ ਮੈਂ ਘੋੜੀ ਨੂੰ ਉੱਥੇ ਫੜਾਂਗਾ, ਹਾਂਜੀ, ਘੋੜੀ ਨੂੰ ਫੜਾਂਗਾ, ਘੋੜੀ ਦੇ ਕੰਮ ਵੇਖ ਕੇ ਘੋੜੀ ਆਪਣਾ ਮੁੱਲ ਆਪੇ ਪਵਾ ਲਏਗੀ। ਬਿਲਕੁਲ ਠੀਕ। ਹਾਂਜੀ, ਹਾਂ, ਅਤੇ ਇਹ ਜਿਹੜਾ ਹੈਗਾ ਇਹ ਕਿੰਨੇ ਪੈਸੇ? ਉਹ ਜੀ ਮੈਂ ਡਿਮਾਂਡ ਕੀ ਕਰੋ? ਮੈਂ ਡਿਮਾਂਡ ਕੀ ਤੁਹਾਨੂੰ ਦੱਸਾਂ ਜੀ, ਮੈਂ ਤਾਂ ਡਿਮਾਂਡ ਇਹਦੀ ਮੈਂ ਕੀ ਕਰਾਂ, ਮੈਂ ਤਾਂ ਚਾਹੁੰਦਾ ਹੀ ਨਹੀਂ ਵੇਚਣੀ। ਤੁਸੀਂ ਚਾਹੁੰਦਾ ਨਹੀਂ? ਹਾਂਜੀ, ਅਤੇ ਨਾਲੇ ਤੁਸੀਂ ਇਹ ਵੀ ਤਾਂ ਕਹਿੰਦੇ ਪਏ ਜੇ ਕੋਈ ਸ਼ੌਕੀਨ ਬੰਦਾ ਹੋਵੇਗਾ। ਓਹ ਜੀ, ਕਿਉਂਕਿ ਤੁਹਾਨੂੰ ਵੀ ਸ਼ੌਕ ਹੈ? ਹਾਂਜੀ, ਸ਼ੌਕ ਦੇ ਵਿੱਚ ਬੜੇ ਬੜੇ ਸ਼ੌਕੀਨ ਪਏ ਨੇ। ਹਾਂਜੀ ਹਾਂਜੀ, ਤੁਸੀਂ ਵੀ ਸ਼ੌਕ ਜੇ ਤਾਂ ਕਿਸੇ ਨੂੰ ਹੋਰ ਨੂੰ ਵੀ ਸ਼ੌਕ ਜੇ ਪੈ ਜਾਂਦਾ ਤਾਂ ਫਿਰ ਉਹ ਕੀ ਕਰੇ? ਇਹ ਮੈਂ ਘੋੜੀ ਇੱਕ, ਅੱਛਾ ਇਹ ਤੁਹਾਡਾ ਨੰਬਰ ਜੇ? ਹਾਂਜੀ, ਇਹ ਮੈਂ ਘੋੜੀ ਜਿਹੜੀ ਨਾ, ਇਹ ਤੁਹਾਡਾ ਨਾਂ? ਬਸ਼ੀਰ ਉਰਫ ਨੇਰੀ ਸਾਈ। ਉਰਫ ਨੇਰੀ ਸਾਈ,
ਲਓ ਜੀ ਇਹ ਬਾਬਾ ਜੀ ਨੇ ਮੈਂ ਤੁਹਾਡੇ ਨਾਲ ਇਹਨਾਂ ਦੀ ਗੱਲ ਵੀ ਕਰਾਈ ਹੈ ਅਤੇ ਇਹਨਾਂ ਦਾ ਨਾਂ ਹੈ ਬਸ਼ੀਰ ਉਰਫ ਹਨੇਰੀ ਸਾਈਂ। ਇਹਨਾਂ ਦੇ ਕੋਲ ਘੋੜੀ ਹੈ ਅਤੇ ਮਾਸ਼ਾਅੱਲਾ ਬਚਪਨ ਤੋਂ ਹੀ ਇਹਨਾਂ ਨੂੰ ਘੋੜਿਆਂ ਦਾ ਸ਼ੌਕ ਹੈ ਅਤੇ ਘੋੜਿਆਂ ਦੀ ਮੁਹੱਬਤ ਦੇ ਵਿੱਚ ਇਹ ਬੁੱਢੇ ਹੋ ਗਏ ਅਤੇ ਇਹਨਾਂ ਦੀ ਖਿਦਮਤ ਦੇ ਵਿੱਚ ਤਾਬੇਦਾਰੀ ਦੇ ਵਿੱਚ ਕੋਈ ਕਸਰ ਨਹੀਂ ਉਠਾਈ ਕਿਉਂਕਿ ਇਹ ਗਾਜ਼ੀ ਮਰਦ ਹੈ ਅਤੇ ਗਾਜ਼ੀ ਮਰਦ ਦੀ ਖਿਦਮਤ ਇਹ ਇਨਸ਼ਾਅੱਲਾ ਤਾਲਾ ਬਹੁਤ ਵੱਡੀ ਨੇਕੀ ਹੈ। ਅੱਲਾ ਪਾਕ ਇਹਨਾਂ ਦੀ ਨੇਕੀ ਇਹ ਕਬੂਲ ਕਰੇ। ਬੇਜ਼ੁਬਾਨਾਂ ਦੀ ਖਿਦਮਤ ਕਰਦੇ ਨੇ ਦਿਨ ਰਾਤ ਇੱਕ ਕੀਤਾ ਹੋਇਆ ਔਰ ਉਹਨਾਂ ਦੀ ਖਿਦਮਤ ਦੇ ਵਿੱਚ ਖਲੋਤੇ ਹੋਏ ਨੇ ਅਤੇ ਅੱਲਾ ਪਾਕ ਇਹਨਾਂ ਨੂੰ ਸਿਹਤ ਦੇਵੇ ਔਰ ਤੌਫੀਕ ਦੇਵੇ ਕਿ ਇਸ ਤਰ੍ਹਾਂ ਇਹ ਇਹਨਾਂ ਦੀ ਇਹ ਖਿਦਮਤ ਜਾਰੀ ਰੱਖਣ ਔਰ ਅੱਲਾ ਪਾਕ ਇਹਨਾਂ ਦੇ ਨਾਲ ਇਹਨਾਂ ਦੀ ਨੇਕੀ ਕਬੂਲ ਕਰ। ਅਤੇ ਇਹ ਨੇ ਜੀ ਸਾਡੇ ਨਾਲ ਹਨੇਰੀ ਸਾਈਂ ਅਤੇ ਹਨੇਰੀ ਸਾਈਂ ਕੋਲੋਂ ਅਸੀਂ ਪੁੱਛਦੇ ਪਏ ਸਾਂ ਕਿ ਇਹਦੀ ਕਿੰਨੀ ਕੀਮਤ ਤੁਸੀਂ ਅਗਰ ਕੋਈ ਲੈਣਾ ਚਾਹੇ ਤਾਂ ਇਹ ਸਾਵੀ ਦੀ ਕਿੰਨੀ ਕੀਮਤ ਹੋਵੇ? ਦਿਲ ਨਹੀਂ ਕਰਦਾ, ਦਿਲ ਨਹੀਂ ਕਰਦਾ। ਚਲੋ ਠੀਕ ਹੈ, ਅਗਰ ਕੋਈ ਤੁਹਾਨੂੰ ਚਲੋ ਇਹੋ ਹੀ ਕਹਿ ਦਿੰਦਾ ਕਿ ਜੀ ਸਾਨੂੰ ਇਹਦਾ ਡਾਂਸ ਵਿਖਾਓ, ਹਾਂ ਅਤੇ ਫਿਰ ਡਾਂਸ ਦਾ ਜਿਹੜਾ ਤੁਹਾਡਾ ਨੰਬਰ ਹੈ ਉਹ ਜ਼ਰਾ ਤੁਸੀਂ ਆਪੇ ਹੀ ਤੁਸੀਂ ਦੱਸ ਦਿਓ ਕਿ ਤੁਹਾਡਾ ਨੰਬਰ ਕੀ ਹੈਗਾ। ਚਲੋ ਜੀ, ਹਨੇਰੀ ਸਾਈਂ ਕਹਿੰਦੇ ਨੇ ਕਿ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਵੇਚਾਂ, ਲੇਕਿਨ ਇਹ ਬਾਬਾ ਜੀ ਇਹ ਹਨੇਰੀ ਸਾਈਂ ਨੇ, ਇਹ ਬਾਬਾ ਜੀ ਨੇ ਅਤੇ ਇਹ ਇਹਨਾਂ ਦਾ ਕਾਰਡ ਹੈਗਾ ਅਤੇ ਨੰਬਰ ਬਾਬਾ ਜੀ ਫਿਰ ਤੁਸੀਂ ਦੱਸੋ ਕਿ ਤੁਹਾਡਾ ਨੰਬਰ ਕੀ ਅਗਰ ਕਿਸੇ ਨੂੰ ਹਾਂਜੀ ਮੈਂ ਸਰ ਪੜ੍ਹਿਆ ਲਿਖਿਆ ਨਹੀਂ ਗਾ, ਇਹ ਨੰਬਰ 20 ਵਾਲਾ ਜੇ ਮੇਰੇ ਬੇਟੇ ਕੋਲ ਮੋਬਾਈਲ ਮੇਰਾ। ਲਓ ਜੀ ਇਹ ਨੰਬਰ ਹੈਗਾ ਜੇ 0304 ਹਾਂਜੀ 0304 46 446 34। ਦੁਬਾਰਾ ਫਿਰ ਨੰਬਰ ਲੈ ਦੇ 0304 46 446 34 ਅਤੇ ਦੂਸਰਾ ਨੰਬਰ ਜੇ 0320 ਵਾਲਾ ਕਰਨਾ ਜੀ। ਅੱਛਾ 20 ਵਾਲਾ ਕਰਨਾ, ਹਾਂਜੀ ਉਤਲਾ ਨਹੀਂ ਕਰਨਾ, ਉਹ ਉਤਲਾ ਕਿ ਹੋਇਆ ਥੱਲੇ ਵਾਲਾ ਵੀ ਉੱਤੇ ਵਾਲਾ ਹੈ, ਇਹ ਉਤਲਾ ਲਿਖਾ ਦਿੱਤਾ ਥੱਲੇ ਵਾਲਾ ਲਿਖਾਉਣ ਲੱਗਿਆ ਹੁਣ। ਅੱਛਾ ਜੀ, ਚਲੋ ਇੱਕ ਮੇਰੇ ਇਹ ਮੋਬਾਈਲ ਮੇਰੇ ਬੇਟੇ ਕੋਲ ਆ ਵੀ ਗੱਲ ਦੱਸ, ਠੀਕ ਹੈ ਮੈਂ ਕਿਉਂਕਿ ਮੈਨੂੰ ਸਮਝ ਨਹੀਂ ਆਉਂਦੀ, ਠੀਕ ਹੈ ਹਾਂਜੀ। ਇਹ ਜੀ ਇਹਦਾ ਦਾ ਬੇਟਾ ਹੈਗਾ, ਉਹਨਾਂ ਕੋਲ ਮੋਬਾਈਲ ਹੈ, ਜੇਕਰ ਤੁਸੀਂ ਕੋਈ ਡਾਂਸ ਵਗੈਰਾ ਵੀ ਇਹਦਾ ਵੇਖਣ ਦਾ ਸ਼ੌਕੀਨ ਹੋਵੇ, ਹਾਂਜੀ ਹਾਂ, ਅਤੇ ਬਾਬਾ ਜੀ ਨੇ ਤੁਹਾਨੂੰ ਜਿਹੜਾ ਨਾ ਹਨੇਰੀ ਸਾਈਂ ਨੇ ਇਹ ਤਾਂ ਗੱਲ ਦੱਸ ਦਿੱਤੀ ਹੈ ਕਿ ਅਗਰ ਤੁਸੀਂ ਇਹਨੇ ਦੀ ਘੋੜੀ ਲੈਣੀ ਹੈ ਅਤੇ ਫਿਰ ਇਹਨੇ ਦੀ ਘੋੜੀ ਤੁਹਾਨੂੰ 2-2.5 ਲੱਖ ਦੀ ਲੱਭ ਸਕਦੀ, ਮਗਰ ਮੰਡੀਓਂ ਲੱਭ ਸਕਦੀ। ਅਤੇ ਮੇਰਾ ਤਾਂ ਦਿਲ ਨਹੀਂ ਕਰਦਾ ਕਿਉਂਕਿ ਤੁਹਾਨੂੰ ਪਤਾ ਜਿਹਦੇ ਨਾਲ ਫਿਰ ਪਿਆਰ ਪੈ ਜਾਵੇ ਮੈਨੂੰ ਤਾਂ ਫਿਰ ਉਹ ਕੰਮ ਫਿਰ ਔਖਾ ਹੀ ਹੋ ਜਾਂਦਾ। ਸ਼ੁਕਰ ਦਿਖਾਵਾਂਗਾ, ਹਾਂਜੀ ਜੇ ਅਗਰ ਤੁਸੀਂ ਇਹ ਘੋੜੀਆਂ ਦਾ ਸ਼ੁਗਲ ਵੇਖਣਾ ਹੋਵੇ ਤੇ ਹਨੇਰੀ ਸਾਈਂ ਨਾਲ ਤੁਸੀਂ ਰਾਬਤਾ ਕਰ ਸਕਦੇ ਜੇ, ਤੇ ਸ਼ੁਗਲ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਅਸੀਂ ਦੱਸ ਦਿੱਤਾ ਕਿ 0304 46 446 34 ਬਸ਼ੀਰ ਉਰਫ ਹਨੇਰੀ ਸਾਈਂ। ਤੇ ਵੀਡੀਓ ਇਹ ਜਿਹੜਾ ਹੈਗਾ ਇਹਨਾਂ ਦਾ ਐਡਰੈਸ ਜਿਹੜਾ ਉਹ 3 ਨੰਬਰ 4 ਮਹੱਲਾ ਨਜਾਤਪੁਰਾ ਸਾਂਦਾ ਕਲਾਂ ਬੰਦ ਰੋਡ ਪੰਪ ਜੰਗੀਰ ਖਾਨ ਲਾਹੌਰ। ਲਓ ਜੀ ਇਹ ਇਹਨਾਂ ਦਾ ਐਡਰੈਸ ਜੇ ਮੈਂ ਤੁਹਾਨੂੰ ਦੱਸ ਦਿੱਤਾ ਅਤੇ ਬਾਕੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕੀਜੀਏਗਾ। ਦੂਸਰੀ ਵੀਡੀਓ ਦੇ ਵਿੱਚ ਫਿਰ ਇਨਸ਼ਾਅੱਲਾ ਮੁਲਾਕਾਤ ਹੋਵੇਗੀ। ਇਸ ਤਰ੍ਹਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਅਤੇ ਲਾਈਕ ਕਰਦੇ ਰਹੋ ਔਰ ਦੋਸਤਾਂ ਯਾਰਾਂ ਨਾਲ ਇਹ ਜਿਹੜਾ ਇਹ ਘੋੜੀਆਂ ਦੀਆਂ ਵੀਡੀਓ ਉਹ ਸ਼ੇਅਰ ਕਰਦੇ ਰਹੋ। ਇਹ ਸਾਡੇ ਪੰਜਾਬ ਦੀ ਪਹਿਚਾਣ ਹੈ, ਸਾਡੇ ਪੰਜਾਬ ਦੀ ਆਨ ਹੈ ਅਤੇ ਘੋੜੇ ਤੋਂ ਬਗੈਰ ਤਾਂ ਲਾਹੌਰ ਵੀ ਅਧੂਰਾ ਹੈ ਅਤੇ ਸਾਨੂੰ ਇਹ ਸਾਡੇ ਲਾਹੌਰ ਨੂੰ ਇਨਸ਼ਾਅੱਲਾ ਇਹ ਪਹਿਚਾਣ ਹੈ ਘੋੜੀਆਂ ਦੀ ਅਤੇ ਆ ਚਿੰਗ ਚੀਜ਼ ਦੇ ਰਿਕਸ਼ਿਆਂ ਨੇ ਤਾਂ ਸਾਡਾ ਇਹ ਘੋੜੀਆਂ ਦਾ ਜਿਹੜਾ ਹੈਗਾ ਉਹ ਖਾਬ ਹੀ ਅਧੂਰਾ ਕਰ ਦਿੱਤਾ, ਮਗਰ ਇਨਸ਼ਾਅੱਲਾ ਤਾਲਾ ਜਿਹੜਾ ਸਫ਼ਰ ਅਸੀਂ ਸ਼ੁਰੂ ਕੀਤਾ ਉਹ ਤੁਹਾਡੇ ਭਰਾਵਾਂ ਦੇ ਤਾਮਨ ਨਾਲ ਉਹ ਜਾਰੀ ਰਹੇਗਾ ਔਰ ਇਨਸ਼ਾਅੱਲਾ ਤਾਲਾ ਇਸੇ ਤਰ੍ਹਾਂ ਤੁਹਾਨੂੰ ਅੱਛੀਆਂ ਅਤੇ ਖੂਬਸੂਰਤ ਘੋੜੇ ਦਿਖਾਉਂਦੇ ਰਹਾਂਗੇ। ਅਤੇ ਇਜਾਜ਼ਤ ਚਾਹੁੰਦਾ ਜੀ, ਦੂਸਰੀ ਵੀਡੀਓ 'ਚ ਫਿਰ ਮੁਲਾਕਾਤ ਹੁੰਦੀ ਹੈ। ਅੱਲਾ ਹਾਫਿਜ਼।